ਆ ਜਿੱਤ ਕੇ ਆਇਆ ਦਿਖਾਈ ਟਫੀ ਨੂੰ ਦੇਵਾਂਗੇ ਜਾ ਕੇ ਉਹਨੇ ਪਾੜ ਦੇਣੀ ਹੈ। ਚਲੋ ਜੀ ਕੌਣ ਤਾਂ ਜਿੱਤੇ ਲੈ ਬਈ ਮੰਮੀ ਨੂੰ ਦਿਖਾਇਆ ਅਸੀਂ ਆ ਜਿੱਤੇ ਆ ਆਹ ਜਿੱਤ ਕੇ ਆਏ ਆ ਲੋ ਆ ਲੈ ਕੇ ਆਏ ਆ ਟਫੀ ਨੂੰ ਦੇ ਦੇਣੀ ਹੈ ਨਾਲ ਹੀ ਪਾੜ ਦੇਣੀ। ਆ ਜਾ ਮੈਂ ਖੇਲਤਾ ਹੂੰ। ਕਿਵੇਂ ਚੱਲ ਪਈ ਫੇਰ ਓਏ ਜਾ ਓਏ ਮੇਰੀ ਵਾਰੀ ਖੇਡ ਲਈ ਵਾਲੀ ਗੇਮ ਖੇਡ ਕੇ ਜੀ ਆਪਾਂ ਜਿੱਤੇ ਆ 44 ਟਿਕਟ ਬਸ ਮੱਛੀਆਂ ਫਾਂਡੀਆਂ ਸੀਗੀਆਂ ਨਹੀਂ 44 ਨਹੀਂ ਖੜ ਜਾ ਦੇਖ ਰਹਾ ਤੇਰੇ 67 ਬਸ 95 ਟਿਕਟਸ ਆਏ ਆ ਆਪਾਂ ਇੱਥੋਂ ਜਿਵੇਂ ਪਹਿਲਾਂ ਆਪਾਂ ਲੁਧਿਆਣੇ ਜਿਹੜਾ ਫਨ ਸਿਟੀ ਸੀਗਾ ਉੱਥੋਂ ਇੱਥੇ ਟਿਕਟਸ ਕਲੈਕਟ ਕਰਦੇ ਸੀਗੇ ਨਾ ਇੱਥੇ ਟਿਕਟਸ ਇਹਦੇ ਵਿੱਚ ਹੀ ਫਿੱਟ ਹੋ ਜਾਣੇ ਆ ਉਹਨਾਂ ਨੇ ਕੱਢ ਕੇ ਆਪੇ ਦੇ ਦੇਣਗੇ ਉਹ। ਤੇ ਚਲੋ ਆਹ ਵਾਲੇ ਖੇਡਦੇ ਆ ਹੁਣ ਕੁੰਫੂ ਪਾਂਡਾ ਚਲੋ ਜੀ। ਜਿੱਥੇ ਮਰਜੀ ਮਾਰੀ ਚੱਲੋ। ਚਲੋ ਜੀ ਹੁਣ ਪ੍ਰੋਬਲਮ ਦੀ ਵਾਰੀ गेम खेलने लगे हैं जी आइस बॉल की करना है ये बॉल आएगी बॉल उसमें डालनी है। अच्छा जिसमें डालेगा उससे टिकट मिलेगा। अच्छा अच्छा मतलब जी 3000 2000 च पाया तो 2000 है शायद। चल ठीक है कि देखते हैं ट्राई करके जे हुंदा ले मार चल चल खोपड़ी फोड़ दे इन्हां दी चल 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 छेती चल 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 ओए की हो गया वो यार वो वाले नहीं मारना ये जिनमें सामने ये पर्पल आएगा ना उनको मारना है। अच्छा चल हुण मैं की खेडनी चल मैं खेल लेता हूँ। हो गया 30 हाँ चलो जी बस कितनी टिकट 28 32 30 40 भी टप गया 50 टप गया 50 वाओ गुस्सा कट लिया हाँ देख रहे हैं की है चल अंदर चल अंदर जाते हैं एक और बच्ची है हो गया ਹੁਣ ਅਸੀਂ
ਅਸੀਂ ਪੇਟ ਪੂਜਾ ਕਰਕੇ ਆ ਗਏ ਟੈਕੋ ਬੈਲ ਦੇ। ਥੋੜੇ ਜਿਹੇ ਆਪਾਂ ਫਰਾਈਜ਼ ਖਾਏ ਸੀਗੇ ਤੇ ਫਰਾਈਜ਼ ਨਾਲ ਕੋਕ ਪੀ ਕੇ ਆ ਗਏ ਆ। ਥੋੜੀ ਭੁੱਖ ਲੱਗ ਰਹੀ ਤੇ ਹੁਣ ਆ ਗਏ। ਮੈਂ ਉੱਤੇ ਹੀ ਬਹਿ ਜਾ ਇਹਦੇ, ਫੇਰ ਆ ਜਾਊਗਾ। ਫੜ ਫੜ ਫੜ। और वाह भाई आ गई बॉल। ओए ओए फड़ फड़ चले जा। ओ नहीं जाते यार। चल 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 गई। चल ओ गई पिंक। पिंक दे 100, गोल्डन 200, ब्लू 300 एंड वाइट 500। ओ येलो। और बेटे वाह बेटे वाह, बड़े हैवी ड्राइवर हो। 60 टिकट्स। वाओ 60। चलो ये तुसी होना। चलो ये हो गया 60। चलो जी चक ला जोर से उत्ते भार दे दी। निंगिया बस आने वाला। ओए ਉਹ 70 20 ਵੱਧ ਲੈ ਗਿਆ ਮੇਰੇ ਤੋਂ। ਚੱਲ ਆਓ ਆ ਜਾਓ ਅੱਗੇ। ਆ ਕਿਹੜੀ ਆ? ਰਿੰਗ ਟੌਸ। ਚਲੋ ਜੀ पहले मैं खेल लेता हूँ। रेड पे मार, रेड पे। हाँ 150 200 ले। वो है तो सही। ये येलो वाला 40 है, येलो ग्रीन 40 है। 60 का है पूरा। इधर इधर रख, मैं इधर रखना। देखी जाऊगा जी। आ गई तो आ गई, नहीं था आ गई ना सही। कितने 20। वो झटका मार दी कि डिब्बे में थले। हाँ चलो आ गई जी। किन्नी 20 ਅਸੀਂ ਆ ਜਿੱਤੇ ਜੀ। ਮੇਰੇ 20 ਐਂਡ ਯੂ 20 ਇਟਸ ਮੀਨਸ 40। ਚਲੋ ਜੀ ਮੁੱਕਾ ਮਾਰਦੇ, ਦੇਖਦੇ ਆ ਅੱਜ ਕੇਸ ਚ ਕਿੰਨੀ એનર્ਜੀ ਹੱਲ ਹੈ। ਕਿੰਨੇ? 876। ਹਾਈਐਸਟ ਸਕੋਰ 999 ਤਾਂ ਬਣਿਆ ਜੀ 876। ਇਹਦਾ ਦੇਖਦੇ ਆ ਅੱਜ ਟੈਸਟ ਹੋਊਗਾ ਪੁੱਤ। ਚੱਲ ਚੱਕ ਓਏ। ਓਹ ਬਾਈ मैंने मारा तो दूर से ही था। ਬਾ ਠੀਕ ਆ। ਇੰਨਾ ਆ ਕੀ ਆ? ਅੱਛਾ ਉਹ ਖੜ ਕੇ ਐਵੇਂ ਮਾਰਨੇ ਆ ਉੱਤੇ। ਚਲੋ ਆ ਖੇਡਦੇ ਆ ਫਿਰ ਹੁਣ। ਚਲੋ ਜੀ ਇਹ ਚ ਟਿਕਟ ਬਣੇ ਆ ਜੀ ਆਪਣੇ 47 ਟਿਕਟਸ। ਚਲੋ ਅਗਲੀ ਗੇਮ ਤੇ ਚੱਲੀਏ ਹੁਣ। ਕਿਹੜੀ ਗੇਮ? ਸਪਿਨ ਕੀਤਾ ਤੇ ਕਿੰਨੇ ਟਿਕਟ ਆਏ ਆਪਾਂ ਨੂੰ? 80 ਤੇ ਰੁਕਿਆ। 80 ਤੇ ਰੁਕਿਆ ਤੇ 80 ਟਿਕਟਸ ਹੀ ਆਏ। ਚੱਲ ਬਈ ਹੁਣ ਪ੍ਰੋਬਲਮ ਤੂੰ ਖੇਡ। ਪੂਰਾ ਘੁਮਾ ਦੀ। ਮੈਂ ਇੱਥੋਂ ਮਸ਼ੀਨ ਫੜ ਕੇ ਰੱਖਣਾ। ਚੱਲ 2 ਵਾਰੀ ਘੁਮਾਤਾ। ਦੇਖੀ ਕੀ ਆਉਂਦਾ। ਓਏ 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 40। वो थोड़ा धीरे होता ना तो रुक हाँ क्यों फिर से खेलना जाता है? है मेरा ये वाला। अच्छा ब्लू वाला अकेला। खड़ जा मैं तुम अगे कर अगे इधर खड़ जा कोई नहीं हाले अपने को टाइम पे आवा। खड़ जा वेट कर। उधर कर थोड़ा उधर उधर
ਉਧਰ ਉੱਪਰ ਉਧਰ ਕਰ ਬਸ ਦੱਬ ਦੇ ਪੂਰਾ ਵਾ ਹੁਣ ਆਉਣਾ ਚਾਹੀਦਾ ਪੂਰਾ ਨਹੀਂ ਹੈ ਉਹ ਫੜਦਾ ਹੀ ਨਹੀਂ ਹੈਗਾ ਉਹ ਜਾਣ ਕੇ ਉਹ ਇਹਦੇ ਵਿੱਚ ਬਾੜ ਯਾਰ ਕਿਸੇ ਨੂੰ ਉਹ ਕੱਢ ਕੇ ਲੈ ਕੇ ਆਊਗਾ ਹੋਰ ਕੀ ਇਹ ਤਾਂ ਚੱਲਦੀ ਨਹੀਂ ਕਿਉਂ ਚੱਲ ਨਹੀਂ ਰਹੀ ਚਲੋ ਜੀ ਹੁਣ ਆਹ ਵਾਲੀ ਰਾਈਡ ਤੇ ਜਾਣ ਲੱਗੇ ਆਂ ਅਸੀਂ बैग इसके अंदर सामान है सीधा रख ब्लू वाला चलो चल आया ब्लू वाला ਆਪਾਂ ਦੋ ਬਹਿਣਾ ਜਾਣਿਆਂ ਨੇ ਅੱਛਾ ਦੀ ਵੀਡੀਓ ਨਹੀਂ ਬਣਾਉਣੀ ਆਪਾਂ ਹੌਲੇ ਕਿਤੇ ਵੀਡੀਓ ਬਣਾ ਲੈਣੀ ਹੈ ਜੀ मेरा कार्ड है नहीं मेरे पास नहीं है शुरू हो गया ओए ओ वाहिगुरु इधर मैं बैठा हूं ज्यादा लग रहा है ये कर दे थोड़ा और सबसे पहले मैं तेन पहले ही कहता ਹੁਣ ਅਸੀਂ ਆਹ ਵਾਲੀ ਗੇਮ ਖੇਡਣ ਲੱਗੇ ਆ ਚੱਲ ਵੇ ਪ੍ਰਭੂ ਇਹ ਇੱਥੇ ਓਏ ਆ ਬੇੜੇ ਹੀਰਾ ਹੀਰਾ ओए मेरे 5 स्केक वाओ ਕਹਿੰਦੇ ਮੁੰਡੇ ਦੇ ਦਿਮਾਗ 'ਚ ਫਰਕ ਪੈ ਗਿਆ ਉਹ ਲੈ ਉਹ ਤੇਰੀ ਬੋਲਾ ਹੀ ਬੋਲਾ ਡਿੱਗੀ ਜਾਂਦੀ ਆ ਉੱਤੋਂ ਚੱਲ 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 ਸਟੱਡੀ 3 ਓਏ ਓਏ ਉਹ ਲੈ ਚਲੋ ਜੀ ਹੁਣ ਅਸੀਂ ਛੋਟੇ ਜਵਾਕ ਬਣ ਚੁੱਕੇ ਹਾਂ ਅਸੀਂ ਖੇਡਣ ਲੱਗੇ ਪਾਣੀ ਵਾਲੀ ਤੇ ਚਲੋ ਖੇਡਦੇ ਹਾਂ ਕਰਦੇ ਹਾਂ ਸਕੈਨ ਚੱਲ ਸਕੈਨ ਤਾਂ ਕਰ ਲਾ जल्दी आ मैंने ਚਲੋ ਜੀ ਆਇਆ ਪਾਣੀ ਫੇਂਕਣਾ ਹੈ ਲੋ ਦੇਖ ਲੋ ਆਹੀ ਕੰਮ ਰਹਿ ਗਿਆ ਸੀਗਾ यार वो मार रहा है ਧੂਆਂ ਕਰਤਾ ਭਾਈ ਵਾਹ ਜੀ ਵਾਹ ਮਜ਼ਾ ਆ ਗਿਆ ਅੱਜ ਅਸੀਂ ਬਿਲਕੁਲ ਬੱਚੇ ਬਣ ਚੁੱਕੇ ਹਾਂ ਜੀ ਆਹ ਦੇਖ ਲਓ ਪ੍ਰਵੀਨ ਅੱਜ ਜਮੇ ਬੱਚੇ ਬਣ ਗਏ ਹੁਣ ਅਸੀਂ ਖਾਣ ਲੱਗੇ ਹਾਂ ਆਈਸਕ੍ਰੀਮ ਉਹ ਦੇਖੋ ਕਿੰਨਾ ਹੀ ਸੋਹਣਾ ਲੱਗ ਰਿਹਾ ਲਾਵਾ ਹੁਣ ਚੱਲੇ ਹੀ ਆਪਾਂ ਸਿੱਧਾ ਘਰੇ ਤੇ ਘਰੇ ਆ ਕੇ ਤੁਹਾਨੂੰ ਮਿਲਦਾ ਮੇਰੇ ਫੋਨ ਦੀ ਬੈਟਰੀ 2% ਰਹਿ ਗਈ ਬਿਲਕੁਲ ਚਲੋ ਤੁਹਾਨੂੰ ਮਿਲਦੇ ਹਾਂ ਹੁਣ ਘਰੇ ਆ ਕੇ It's not a game, it's a rich thing. ਦੇਖੋ ਜੀ ਤੁਸੀਂ ਸ਼ਾਪਿੰਗ ਕਰਨੀ ਹੈ ਡਿਪਾਰਟਮੈਂਟ ਦੀ ਤਾਂ ਡਿਪਾਰਟਮੈਂਟ ਦੇ ਆਹ ਵਾਲੇ ਸ਼ੋਰੂਮ ਇੱਥੇ ਖੁੱਲੇ ਹੋਏ ਆ ਜੇ ਇਲੈਕਟ੍ਰੋਨਿਕਸ ਦੀ ਤਾਂ ਆਹ ਵਾਲੇ ਜੇ ਹੋਮ ਅਸੈਸਰੀਜ਼ ਦੈਨ ਆਹ ਜੇ ਮੈਨਸ ਫੈਸ਼ਨ 'ਚ ਬਹੁਤ ਸਾਰੀ ਚੋਇਸ ਆ ਦੇਖ ਸਕਦੇ ਹੋ ਤੁਸੀਂ ਤੇ ਵੂਮੈਨਸ ਐਵੇਂ ਕਰਕੇ ਸਾਰੇ ਇੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਨੇ ਦਿੱਤੇ ਹੋਏ ਆ ਜੇ ਫੂਡ ਕੋਰਟ 'ਚ ਕੀ ਆ ਖਾਣ ਲਈ ਕਿਹੜੇ ਬ੍ਰਾਂਡ ਦੇ ਨੇ ਆਹ ਲਿਖੇ ਹੋਏ ਆ ਮਤਲਬ A to Z ਸਾਰੀ ਚੀਜ਼ਾਂ ਨੇ ਤੇ ਹੁਣ ਤੁਹਾਨੂੰ ਟੈਕਸੀ 'ਚ ਮਿਲਦੇ ਆ ਨਾਲੇ ਮੇਰੇ ਬੈਟਰੀ 1% ਰਹਿ ਗਈ ਆ ਤੇ ਤੁਹਾਨੂੰ ਮਿਲਦੇ ਆ ਲੋ ਜੀ ਫੋਟੋ ਸੈਸ਼ਨ ਹੋ ਰਿਹਾ ਇੱਥੇ ਚਲੋ ਜੀ ਕਰੋ ਤੁਹਾਨੂੰ ਬਾਹਰੋਂ ਵਿਊ ਦਿਖਾਉਣਾ ਕਿਹੋ ਜਿਹਾ
गाइस फाइनली घर पहुंच चुके हैं। अज हिंदी ते पंजाबी थोड़ी जी मिक्स हो गई आ तो थोड़ा एडजस्ट कर लियो, कोई गल नहीं। तो अज बहुत मज़ा आया फिनिक्स मॉल घूम के। मतलब इंदौर का जिवें मैं थोनों पहलां भी दस्सिया, इंदौर का सब तो वड्डा मॉल आ फिनिक्स मॉल। जिवें कि तुसीं वीडियो 'च देखिया, ये वीडियो 2 पार्ट 'च भी आ सकती है, 1 पार्ट 'च भी आ सकती है। वो जो मैं पोस्ट करूँगा थोनों पता लग जूगा। चैनल नूं छेती छेती सबसक्राइब कर लो क्योंकि शॉर्ट्स भी आने वालियां ने ते वीडियोज़ भी आने वालियां ने। हुण आपां अगली वीडियोज़ थोनों सराफा मार्केट ते होर भी मार्केट घुमावांगे ते होर जिहड़ी जगह वा टूरिस्ट जगह वो भी घुमावांगे थोनों। तां सबसक्राइब कर लो चैनल छेती छेती कि तुसीं वीडियो ना रह जावे मेरी। जे मेरी वीडियो आवे तो थोनों सब तो पहलां पता लगे। तो थैंक्स फॉर वॉचिंग माई व्लॉग। टिल दैन बाय, टेक केयर। सारिਆਂ ਨੂੰ ਸਤਿ ਸ਼੍ਰੀ ਅਕਾਲ।